ਆ ਹੈਗੇ ਜੀ ਪਾਕਿਸਤਾਨ ਬੁੱਲੀ ਦੇ ਬੱਚੇ ਤੇ ਇਹ 2 ਮਹੀਨੇ ਦੇ ਬੱਚੇ ਹੈਗੇ ਜੀ, ਅਜੀ ਵੱਡੇ ਨਹੀਂ ਹੈਗੇ। ਵੱਡੇ ਹੋਣੇ ਤਾਂ ਹੋਰ ਬਾਤ ਹੋਣੀ ਇਹਨਾਂ ਦੀ। ਤੇ ਇਹ ਪਾਕਿਸਤਾਨ ਬੁੱਲੀ ਹੈਗੇ। ਇਹ ਹੈਗਾ ਦੇਸੀ ਕੁੱਤਾ, ਇਹ ਦੇਸੀ ਬਰੀਡ ਹੈ ਜੀ ਆਪਣੀ। ਤੇ ਇਹ ਪਾਕਿਸਤਾਨ ਬੁੱਲੀ ਜਿਸ ਭੈਣ ਭਰਾ ਨੂੰ ਚਾਹੀਦੇ ਹੋ ਦੱਸ ਦਿਓ ਮੈਨੂੰ। ਨੰਬਰ ਲਿਖੋ ਜੀ 98 112 99 312।